ਵਾਹਿਗੁਰੂ ਸਾਹਿਬ ਜੀ ਗੁਰੂ ਨਾਨਕ ਪਾਦ ਪੰਕਜ ਬੰਦਨ ਪਾਦ ਪੰਕਜ ਬੰਦਨ ਸਿਮਰੋਂ ਗਦ ਦੁਖ ਨਿਕੰਦਨ ਅਮਰਦਾਸ ਗੁਰ ਹਿਰਦੈ ਤਿਆਵੋ ਸ੍ਰੀ ਗੁਰੂ ਰਾਮਦਾਸ ਗੁਣ ਗਾਵੋ ਗੁਰੂ ਅਰਜਨ ਬਿਗਨਨ ਕੇ ਨਾਸਕ ਬਿਗਨਨ ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ ਸ੍ਰੀ ਹਰਿ ਰਾਇ ਨਮੋਕਾਰ ਜੋਰੀ ਓਂਕਾਰ ਜੋਰੀ ਸ੍ਰੀ ਹਰਿ ਕ੍ਰਿਸ਼ਨ ਮਨਾ ਬਹੋਰੀ ਤੇਗ ਬਹਾਦਰ ਪਰਮ ਕਿਰਪਾਲਾ ਜੀ ਪਰਮ ਕਿਰਪਾਲਾ ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ ਤਾਰੋਂ ਤਾਰਾ ਪਰ ਪੁਨ ਪੁਨ ਸੀਸਾ ਨਿਪੁਨ ਸੀਸਾ ਬੰਦੋ ਪਾਰ ਪਾਰ ਜਗਦੀਸ਼ ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ ਵਾਹਿਗੁਰੂ ਜੀ ਕੀ ਫਤਿਹ ਬਿਘਨ ਬਿਨਾਸਨ ਸੋਇ ਕਹਾਂ ਬੁੱਧ ਪ੍ਰਭ ਤੁਛ ਹਮਾਰੀ ਵਰਨ ਸਕੈ ਮਹਿਮਾ ਜੋ ਤਿਹਾਰੀ ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਹਮ ਨਾ ਸਕਤ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਨਿਸਬਸ ਕੈ ਗੋਇੰਦ ਵਾਲ ਤਨ ਤਜ ਗਏ ਬਿਕੁੰਠ ਕਿਰਪਾਲ ਸ੍ਰੀ ਅਰਜਨ ਕਰ ਨਿਜ ਸਸਕਾਰੇ ਅਪਰਖ ਰਿਆ ਕੀ ਨਸ ਹਿਤ ਧਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਮਹਾਰਾਜ ਜੀ ਦੀ ਸਾਜੀ ਨਵਾਜੀ ਹੋਈ ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ ਆਪ ਜੀ ਅਤਿਅੰਤ ਵਡਭਾਗੇ ਹੋ ਜੋ ਕਿ ਗੁਰੂ ਸਾਹਿਬਾਂ ਦੀ ਗੋਦ ਵਿੱਚ ਬੈਠ ਕਰਕੇ ਸੰਧਿਆ ਦੇ ਦੀਵਾਨਾਂ ਵਿੱਚ ਅੰਮ੍ਰਿਤਮਈ ਗੁਰਬਾਣੀ ਦਾ ਆਨੰਦ ਮਾਣ ਰਹੇ ਸੀ ਸੋਧਾ ਰਹਿ ਰਾਜ ਸਾਹਿਬ ਜੀ ਦੇ ਪਾਠ ਅਤੇ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ ਮਨ ਬਿਰਤੀਆਂ ਨੂੰ ਕੁਝ ਸਮੇਂ ਵਾਸਤੇ ਫਿਰ ਇਕਾਗਰ ਕਰੀਏ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸੋਢੀ ਸੁਲਤਾਨ ਸੱਚਖੰਡ ਗਮਨ ਕਰ ਗਏ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਤਿਨ੍ਹਾਂ ਦਾ ਅੰਤਮ ਸੰਸਕਾਰ ਦਰਿਆ ਬਿਆਸਾ ਦੇ ਕਿਨਾਰੇ 'ਤੇ ਮਹਾਰਾਜ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਜੋ ਸਤਿਗੁਰੂ ਰਾਮਦਾਸ ਜੀ ਦੀ ਇੱਛਾ ਸੀ ਕਿ ਅਸੀਂ ਆਪਣੇ ਗੁਰਦੇਵ ਦੇ ਚਰਨਾਂ ਵਿੱਚ ਹੀ ਕਿਉਂਕਿ ਇਤਨੀ ਪ੍ਰੀਤ ਮਹਾਰਾਜ ਸਾਹਿਬ ਜੀ ਦੀ ਗੁਰੂ ਨਾਨਕ ਸਾਹਿਬ ਗੁਰੂ ਅੰਗਦ ਦੇਵ ਗੁਰੂ ਅਮਰਦਾਸ ਸਾਹਿਬ ਦੇ ਚਰਨਾਂ ਨਾਲ ਹੈ ਜਿਸ ਪਿਆਰੇ ਸਿਉ ਨੇਹੋਂ ਤੇ ਸੇ ਆਗੈ ਮਰ ਚੱਲੀਐ ਤ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਅੰਗੀਠੇ ਦੇ ਨੇੜੇ ਕੀਤਾ ਗਿਆ ਬੇਅੰਤ ਸੰਗਤਾਂ ਉੱਥੇ ਹਾਜ਼ਰ ਸਨ
बाबा बुढ़ा साहिब जी, बाबा मोहरी जी, बाबा मोहन जी, गुरु घर के होर पतवंते गुरसिख नाम रसीए, श्री अमृतसर साहब, गोइंदवाल साहब, खंडूर साहब, डल्ला अते होर पिंडां दीआं संगतां माझे मालवे दुआबे दीआं उत्थे पहुँच चुकियां सन। वो समा बड़ा ही बैरागमई सी। कविराज भाई साहब संतोख सिंह जी ने करुणा रस दे विच उस प्रसंग का पिछे वर्णन किया है। हुण महाराज साहब जी गुरु अर्जन देव जी दे गुरता गद्दी विराजण तो बाद दे प्रसंग शुरू होने ने, यानी पंजवें पातशाह का इतिहास शुरू होना है। मन बिरतियां नूं सतगुरु अर्जन देव जी दे चरणा च एकागर करिए। प्यार सहित आखिए सतनाम श्री वाहे गुरु साहिब जी, सतनाम श्री वाहे गुरु साहिब जी। एक निस बस कै गोविंदवाल। सतगुरु महाराज साहब गुरु रामदास जी अमृतसर तो आए, एक रात श्री गोविंदवाल साहब रहे, धन तज गए बिकुंठ कृपाल। अगले दिन सब संगतां नूं उपदेश दे के गुरु अर्जन देव जी की गुरता गद्दी का सारिया संगतां नूं ऐलान करके महाराज सचखंड गमन कर गए। पंज भूतक चोला त्याग दिता है। श्री अर्जन कर निज सस्कारे। सतगुरु अर्जन देव जी पंजवें पातशाह ने अपने हथी अपने गुरदेव पिता जी महाराज चौथे पातशाह का सस्कार किया। अपर क्रिया की नसीहत धारे। जो उन्हां दे अंगीठे की सेवा संभाल सी वह भी मर्यादा पूर्वक की है। जित चटपटी सुनत होए आई। ये सारे पासे बड़ी दुख भरी खबर सी, जिस नूं सुन के सारे सिखां नूं चटपटी लग गई। चित दे विच भाव बेचैनी होई है। जड़ियों तरंग पंथ पग पाई। और उसे वेले ए खबर श्री अमृतसर भी भेजी गई है। करमो आदि की कर तैयारी। बाबा पृथ्वी चंद नूं भी जदों पता लगा वह भी बड़ा हैरान होया। ते पृथ्वी ने अपनी घरवाली करमो नूं ते अपने कुछ सेवादारां नूं अमृतसर दे सिखां नूं नाल लिया है। गमनी मार्ग सकल पिछारी। ते करमो अते उहदी सहेलियां दासियां ते नगर दियां होर बीबियां जिहड़ियां गुरु घर दे बहुत नेड़े सन उहनां नूं लै के करमो नूं ते सारे परिवार नूं बाबा महादेव जी नूं पृथिया चल पिया। गोविंदवाल पहुंचियो आई। बाबा पृथ्वी चंद गोविंदवाल साहब आ पहुंचिया। देखे लोक मिले समदाई। इत्थे आ के महाराज गुरु अमरदास दी नगरी च हजारां संगतां दा कठ वेख्या पृथ्वी चंद ने। महादेव है संग सो आयो। बाबा महादेव जो पृथ्वी चंद तो छोटा, गुरु अर्जन देव जी तो वड्डा, गुरु रामदास दा विचकारला पुत्र ओह भी नाल आया। उतरे वहर नीर द्रिग छायो। दोवें भाई उतरे हन ते अखां च हंजू हन ते रोंदे रोंदे आए हन। छलते रोदत क्रोध बदायो। बाबा महादेव तां गुरु महाराज दे प्यार विच सी, पर पृथ्वी चंद छल करके रो रहा सी ते गुस्से विच आ गया एकदम। गुस्से रोंदे रोंदे उन्हें अपने गुस्से दी गल्लां जिहड़ियां सी मूंह तो कहणियां शुरू कर दित्तियां। सबन सुनावत ऊच अलायो। सारे भाईचारे विच बरादरी विच संगतां विच उची उची बोलन लग पिया। गुरता तिलक भलो इन पायो। कहिंदा वेखो लोको आ अर्जन ने चंगी गुरियाई पाई है, चंगा इहदे मत्थे ते गुरियाई दा तिलक लाया है। दोए दिन बीते दिसको खवायो। दो दिन नहीं कढे, अजे परसों इहनूं गुरियाई दित्ती पिता जी ने ते दो दिन च पिता जी नूं जहर दे दिता है। कुझ बावन को लालच करके अपनी पूजा कराना चाहुंदा है, अर्जन गुरु बनना चाहुंदा है। गुरियाई दा लालच करके ए देखो
ਇਸਨੇ ਆਪਣੇ ਪਿਤਾ ਨੂੰ ਹੀ ਜ਼ਹਿਰ ਦੇ ਦਿੱਤਾ। ਸਤਿਗੁਰੂ ਰਾਮਦਾਸ ਜੀ ਨੂੰ ਮਾਰਿਓ ਪਿਤਾ ਕਪਟ ਕੋ ਧਰਕੇ, ਕਪਟ ਕਰਕੇ ਪਿਤਾ ਨੂੰ ਮਾਰ ਦਿੱਤਾ। ਆਪ ਗੁਰੂ ਬਣਨ ਦੀ ਨੂੰ ਕਿੰਨੀ ਲਾਲਸਾ ਹੈ, ਲੋਕੋ ਦੇਖੋ ਇਸ ਬਿਰਤੀ ਨਹ ਗੁਰ ਬਣ ਜਾ ਹੈ। ਏਦਾਂ ਮੈਂ ਥੋੜਾ ਇਹਨੂੰ ਗੁਰੂ ਬਣਨ ਦਿਆਂਗਾ, ਇਵੇਂ ਕਿਵੇਂ ਗੁਰੂ ਬਣ ਜਾਏਗਾ ਇਹ। ਹੋਰ ਪਾਪ ਕੋ ਫਲ ਇਹ ਪੈ ਹੈ, ਬੜਾ ਵੱਡਾ ਪਾਪ ਕੀਤਾ ਜਿਹੜਾ ਪਿਤਾ ਜੀ ਨੂੰ ਆਉਂਦੇ ਹੀ ਮਾਰ ਦਿੱਤਾ। ਗੋਇੰਦਵਾਲ ਵਿੱਚ ਇਹਦਾ ਫਲ ਪਾਵੇਗਾ। ਵਸਤ ਪਾਏ ਜੋ ਹੋਏ ਅਧਿਕਾਰੀ, ਵਸਤੂ ਤੇ ਉਹਨੂੰ ਹੀ ਮਿਲਦੀ ਜਿਹੜਾ ਉਸ ਵਸਤੂ ਦਾ ਅਧਿਕਾਰੀ ਹੋਵੇ। ਮੈਂ ਇਸ ਗੱਦੀ ਦਾ ਮਾਲਕ ਆ ਤੇ ਗੱਦੀ ਤੇ ਮੈਂ ਹੀ ਬੈਠਣਾ ਹੈ। ਇਹੀ ਰੀਤ ਹੈ ਸਕਲ ਮਝਾਰੀ, ਇਹੀ ਸਾਰੀ ਦੁਨੀਆਂ ਜਾਣਦੀ ਆ। ਜਿਹੜੀ ਚੀਜ਼ ਜਿਹਦੇ ਵਾਸਤੇ ਬਣੀ ਉਹੀ ਉਹਦਾ ਅਧਿਕਾਰੀ ਹੁੰਦਾ ਹੈ। ਵਿਤ ਅਰੋਗ ਬਲਵਾਨ ਅਛੇਰੇ, ਪਿਤਾ ਜੀ ਚੰਗੇ ਸਨ, ਰਾਜੀ ਖੁਸ਼ੀ ਸਨ ਜਦੋਂ ਉੱਥੋਂ ਆਏ ਨੇ, ਚੰਗੇ। ਉਹਨਾਂ ਦੇ ਕੋਈ ਸਰੀਰ ਤੇ ਕੋਈ ਰੋਗ ਦੀ ਬਿਮਾਰੀ ਦੀ ਕੋਈ ਨਿਸ਼ਾਨੀ ਨਹੀਂ ਸੀ, ਚੰਗੇ ਭਲੇ ਉੱਥੋਂ ਹੱਸਦੇ ਖੇਡਦੇ ਆਏ ਨੇ। ਆਉਂਦਿਆਂ ਕੀ ਹੋ ਗਿਆ? ਸਿੱਧੀ ਜੀ ਗੱਲ ਹੈ, ਅਰਜਨ ਨੇ ਜ਼ਹਿਰ ਦੇ ਦਿੱਤਾ ਹੈ। ਪ੍ਰਸੰਨ ਮਨ ਤਨ ਤਿਸ ਬੇਰੇ, ਉਦੋਂ ਤੇ ਬੜੇ ਖੁਸ਼ ਸਨ ਉੱਥੋਂ ਜਦੋਂ ਅੰਮ੍ਰਿਤਸਰ ਤੋਂ ਆਏ ਨੇ ਗੋਇੰਦਵਾਲ ਵੱਲ। ਆਵਤ ਇੱਕ ਦਿਨ ਮਹਿਕਿਆ ਹੋਇਓ, ਇੱਕ ਦਿਨ ਚ ਆਉਂਦਿਆਂ ਕੀ ਹੋ ਗਿਆ? ਆਉਂਦਿਆਂ ਸਾਰ ਇੱਥੇ ਕਿਵੇਂ ਅਕਾਲ ਚਲਾਣਾ ਕਰ ਗਏ? ਏਦਾਂ ਕਿਵੇਂ ਹੋ ਸਕਦਾ ਹੈ? ਦੇਖ ਬਿਨ ਮ੍ਰਿਤ ਕਾਰਨ ਨਹਿ ਕੋਇਓ, ਜ਼ਹਿਰ ਤੋਂ ਬਿਨਾਂ ਮੈਨੂੰ ਉਹਨਾਂ ਦੀ ਮ੍ਰਿਤੂ ਦਾ ਕੋਈ ਕਾਰਨ ਨਜ਼ਰ ਨਹੀਂ ਆਉਂਦਾ। ਬ੍ਰਿਧ ਆਦਿਕ ਪੱਖੀ ਇਸ ਭਾਏ, ਬਾਬਾ ਬੁੱਢਾ ਵੀ ਤੇ ਸਾਰੇ ਬੰਦੇ ਇਹਨੇ ਆਪਣੇ ਨਾਲ ਲਾ ਲਏ ਨੇ ਅਰਜਨ ਨੇ। ਇਸ ਕੋ ਤਰਾਸ ਨਹੀਂ ਮਨ ਕਹੇ, ਇਸ ਕਰਕੇ ਹੁਣ ਇਹਨੂੰ ਕਿਹਦਾ ਡਰ ਹੈ? ਜੇ ਬਾਬਾ ਬੁੱਢਾ ਵਰਗੇ ਵੀ ਇਹਦੇ ਨਾਲ ਨੇ ਤੇ ਫਿਰ ਕਿਸੇ ਤੋਂ ਡਰਦਾ ਨਹੀਂ। ਤਬੈ ਮੋਹਰੀ ਨੇ ਤੇ ਕਹਿਓ, ਜਦੋਂ ਪਿਰਥੀਆ ਇੱਦਾਂ ਦੇ ਬੱਕੜਵਾਸ ਕਰਨ ਲੱਗ ਪਿਆ, ਬੋਲਣ ਲੱਗ ਪਿਆ, ਊਟ ਪਟਾਂਗ ਮਾੜੇ ਸ਼ਬਦ ਬੋਲਣ ਲੱਗਾ, ਮਾਮਾ ਮੋਹਰੀ ਜੀ ਕੋਲ ਖੜੇ ਸਨ, ਮੋਢੇ ਤੇ ਹੱਥ ਧਰ ਕੇ ਕਹਿਣ ਲੱਗੇ, ਪੁੱਤਰ ਇੱਦਾਂ ਦੀਆਂ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਕਾਰਨ ਬਿਨਾਂ ਕ੍ਰੋਧ ਕਿਮ ਲਹਿਓ, ਬਿਨਾਂ ਕਾਰਨ ਦੇ ਪੁੱਤਰ ਤੂੰ ਇੰਨਾ ਗੁੱਸਾ ਨਾ ਕਰ, ਕਿਉਂ ਇੰਨਾ ਤੂੰ ਨਾਰਾਜ਼ ਹੋ ਰਿਹਾ ਹੈ? ਮਿਲਹੋ ਸਭਨ ਮਹਿ ਮ੍ਰਿਦੁਲ ਉਚਾਰ, ਦੇਖੋ ਸਾਰਾ ਭਾਈਚਾਰਾ ਦੁਖੀ ਹੈ, ਸੰਗਤਾਂ ਦੁਖੀ ਨੇ, ਤੇ ਇਸ ਵੇਲੇ ਤੂੰ ਹੋਰ ਦੁੱਖ ਨੂੰ ਵਧਾ ਨਾ, ਬਲਕਿ ਭਾਈਚਾਰੇ 'ਚ ਮਿਲ ਕੇ ਆਪਣੇ ਮਨ ਨੂੰ ਵੀ ਸ਼ਾਂਤ ਕਰ ਤੇ ਦੂਜਿਆਂ ਨੂੰ ਵੀ ਹੌਸਲਾ ਦੇ। ਹੋਏ ਇਕਾਕੀ ਕਰ ਲਿਹੁਰਾਰ, ਜੇ ਝਗੜਾ ਕਰਨਾ ਆ ਤੇ ਆਪਾਂ ਘਰ ਦੇ ਜੀ ਬਹਿ ਕੇ ਕਰ ਲਾਂਗੇ, ਬਾਹਰ ਲੋਕਾਂ ਵਿੱਚ ਰੌਲਾ ਪਾਉਣ ਦੀ ਕੀ ਲੋੜ ਹੈ? ਮਧੁਰ ਵਾਕ ਤੇ ਵਰਜਨ ਕਰਿਓ, ਬਾਬਾ ਮੋਹਰੀ ਜੀ ਸਿਆਣੇ ਸਨ, ਮਿੱਠੇ ਬੋਲਾਂ ਨਾਲ ਉਹਨੂੰ ਸਵਰਜਦੇ ਨੇ। ਨਾ ਪੁੱਤਰ ਇਹੋ ਜਿਹੀਆਂ ਗੱਲਾਂ ਤੈਨੂੰ ਸੋਭਦੀਆਂ ਨਹੀਂ, ਨਾ ਕਰ। ਦ੍ਰਿਗ ਜਲ ਢਰਿਓ ਕਪਟ ਕੋ ਭਰਿਓ, ਪਰ ਪਿਰਤੀਆ ਤੇ ਕਪਟ ਨਾਲ ਭਰਿਆ ਹੋਇਆ ਸੀ, ਉਹਦੇ ਅੰਦਰ ਤਾਂ ਛਲ, ਕਪਟ, ਈਰਖਾ, ਇਹੋ ਜਿਹੇ ਮੌਕੇ ਕਦੋਂ ਗਵਾਉਂਦਾ ਸੀ ਉਹ? ਅੱਖਾਂ ਵਿੱਚ ਬਨਾਵਟੀ ਹੰਝੂ ਤੇ ਮੂੰਹ ਦੇ ਉੱਤੋਂ ਵਾੜੇ ਬਚਨ, ਇਸ ਤਰ੍ਹਾਂ ਉਹਦਾ ਵਿਖਾਵਾ ਸੀ ਉਸ ਵੇਲੇ। ਹਾਂਜੀ, ਮਹਾਂਦੇਵ ਨੇ ਪੁਨ ਸਮਝਾਇਓ, ਛੋਟੇ ਬਾਬਾ ਮਹਾਂਦੇਵ ਜੀ ਨੇ ਵੀ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਨੂੰ ਸਮਝਾਇਆ, ਉਚਿਤ ਬੋਲਬੋ ਤੁਝ ਬਨ ਆਇਓ, ਭਰਾ ਜੀ ਇਸ ਵੇਲੇ ਤੁਹਾਨੂੰ ਠੀਕ ਬੋਲਣਾ ਚਾਹੀਦਾ, ਇਹੋ ਜਿਹੇ ਬਚਨ ਨਹੀਂ ਕਹਿਣੇ ਚਾਹੀਦੇ। ਦੂਰ ਦੂਰ ਕੇ ਨਰਸੁਨ ਕਰਕੇ, ਦੁਨੀਆਂ ਆਈ ਹੋਈ ਹੈ, ਲੋਕ ਬਾਹਰੋਂ ਆਏ ਹੋਏ ਨੇ, ਸੰਗਤਾਂ ਆਈਆਂ ਹੋਈਆਂ ਨੇ, ਰਿਸ਼ਤੇਦਾਰ ਆਏ ਹੋਏ ਨੇ, ਲੋਕ ਸੁਣਨਗੇ ਕੀ ਕਹਿਣਗੇ? ਆਪਣੇ ਘਰ ਦਾ ਝਗੜਾ ਆਪਾਂ ਲੋਕਾਂ ਵਿੱਚ ਕਿਉਂ ਜ਼ਾਹਰ ਕਰਦੇ ਹਾਂ? ਇਹ ਗੱਲ ਚੰਗੀ ਨਹੀਂ ਹੈ। ਕਿਆ ਕਹੇ ਹੈ ਤੂੰ ਵਾਕ ਸਿਮਰ ਕੇ, ਕੀ ਕਹਿਣਗੇ ਤੇਰੀਆਂ ਗੱਲਾਂ ਸੁਣ ਕੇ? ਸਾਰੇ ਕਹਿਣਗੇ ਵੀ ਪ੍ਰਿਥੀ ਚੰਦ ਜਿਹੜਾ ਹੈ ਸਿਆਣਾ ਨਹੀਂ ਹੈ। ਹਾਂਜੀ, ਸ੍ਰੀ ਅਰਜਨ ਸੰਤੂਸ਼ਣ ਠਾਨੀ, ਗੁਰੂ ਅਰਜਨ ਦੇਵ ਜੀ ਵੀ ਸੁਣ ਰਹੇ ਸਨ ਜੋ ਪ੍ਰਿਥੀਆ ਉੱਚੀ ਉੱਚੀ ਬੋਲ ਰਿਹਾ ਸੀ, ਪਰ ਗੁਰੂ ਅਰਜਨ ਦੇਵ ਜੀ ਬੋਲੇ ਨਹੀਂ, ਚੁੱਪ ਕਰਕੇ ਸੁਣ ਕੇ ਚੁੱਪ ਕਰ ਗਏ। ਹਾਂਜੀ, ਔਰ ਸੀਤਲ ਨਿਤ ਆਤਮ ਗਿਆਨੀ, ਕਿਉਂਕਿ ਮਹਾਰਾਜ ਪੰਜਵੇਂ ਪਾਤਸ਼ਾਹ ਦਾ ਆਤਮ ਗਿਆਨੀ ਸਨ, ਆਤਮਾ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਦੇਖਣੀ, ਦੂਜਾ ਸਭ ਮਾਇਆ ਦਾ ਪਸਾਰਾ ਮਿੱਥਿਆ ਹੀ ਹੈ, ਇਹ ਤਾਂ ਸੁਪਨੇ ਦੀ ਤਰ੍ਹਾਂ ਆਉਣ ਜਾਣ ਵਾਲੀਆਂ ਗੱਲਾਂ ਨੇ, ਇਹ ਕੋਈ ਸੱਚ ਥੋੜ੍ਹਾ ਨੇ। ਉੱਥੇ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਦਾ ਕੋਈ ਅਸਰ ਨਹੀਂ ਜਿੱਥੇ ਗੁਰੂ ਅਰਜਨ ਸਾਹਿਬ ਅਪੜੇ ਹੋਏ ਹਨ। ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੀਤਾ, ਪਾਪ ਪੁੰਨ ਤਬ ਕਹਿਤੇ ਹੋਤਾ, ਜਬ ਧਾਰੀ ਆਪਨ ਸੁਨ ਸਮਾਧ, ਤਬ ਬੈਰ ਵਿਰੋਧ ਕਿਸ ਸੰਗ ਕਮਾਤ, ਜਬ ਇਸਕਾ ਵਰਣ ਚਿਹਨ ਨਾ ਜਾਪਤ,
तब हरख सो कहो किस है व्यापत। वो ऐसी अवस्था जब सच्चे पातशाह अरूढ़ हैं टिके हुए हैं। धन गुरु अर्जन देव जी ने पृथ्वी दी गल्लां दा कोई चंगा माड़ा नहीं महसूस होया, बड़े शांत चुप करके सुन के बहु लोकन ते को समझावा। बहुत सियाने बंदे उत्थे हाजिर सन, उन्होंने पृथ्वी नु समझाया नहीं तहां बड़ चिंत उपावा। तो चुप ता कर गया, उत्थे रह गया गोविंदवाल साहब अपने नानकियां दे घर चवारे साहब विच, पर चिंता बड़ी इहनू अंदर बेचैनी बड़ी है दे मन नु भी मेरा ये मौका गद्दी का हूँ लंघ ना कि जाए। पिता जी ने तो गद्दी अर्जन नू देती है, तो हूँ भोग वाले दिन कितने होर गड़बड़ ना हो जाए, पग जड़ी मैनू बजनी चाहीदी है। ਇਦਾਂ ਦੀਆਂ ਗੱਲਾਂ ਕਰਦਾ ਹੈ। ਹਾਂਜੀ ਲੈਹੋ ਪਾਗ ਸਮਨ ਤੇ ਇਹਾ। ਕਹਿੰਦੇ ਮਨ 'ਚ ਸੋਚਦਾ ਹੈ ਵੀ ਇੱਥੇ ਬਾਬਾ ਬੁੱਢਾ, ਬਾਬਾ ਮੋਹਣ, ਬਾਬਾ ਮੋਹਰੀ, ਇਹ ਜਿੰਨੇ ਮੇਰੇ ਰਿਸ਼ਤੇਦਾਰ ਨਾਨਕੇ ਪਰਿਵਾਰ ਵਾਲੇ ਨੇ, ਕਿਸੇ ਤਰ੍ਹਾਂ ਇਹ ਮੈਨੂੰ ਪੱਗ ਬੰਨ੍ਹ ਦੇਣ, ਇੱਥੇ ਮੈਂ ਪੱਗ ਲੈ ਲਵਾਂ ਇਹਨਾਂ ਕੋਲੋਂ। ਇੱਕ ਵਾਰੀ ਪੱਗ ਬੱਜ ਗਈ ਤਾਂ ਮੁੜ ਕੇ ਫਿਰ ਮੇਰੀ ਹੀ ਗੱਲ ਮੰਨੀ ਜਾਣੀ ਹੈ, ਸਾਰੇ ਪਾਸੇ ਮਸ਼ਹੂਰ ਹੋ ਜਾਣਾ ਵੀ ਗੁਰਤਾ ਗੱਦੀ ਬਾਬੇ ਪਿਰਥੀ ਚੰਦ ਦੀ ਹੈ। ਹਾਂਜੀ ਜਾਂ ਤੇ ਰਹਿਤ ਭਇਓ ਦੁੱਖ ਮਹਾ। ਇਸ ਕਰਕੇ ਦੁਖੀ ਆਤਮਾ, ਜਿਹੜੇ ਬੰਦੇ ਦੁਖੀ ਹੁੰਦੇ ਨੇ ਉਹਨਾਂ ਨੂੰ ਸਾਧ ਸੰਗਤ ਜੀ ਬ੍ਰਹਮਾ ਵੀ ਸੁਖੀ ਨਹੀਂ ਕਰ ਸਕਦਾ। ਉਹਨਾਂ ਦੇ ਕਰਮਾਂ 'ਚ ਇਸ ਦੁੱਖ ਲਿਖਿਆ ਹੁੰਦਾ, ਸੜੀ ਜਾਣਾ, ਕੁੜੀ ਜਾਣਾ, ਇਹੋ ਜਿਹੀ ਪਿਰਥੀ ਦੀ ਬਿਰਤੀ ਸੀ। ਉੱਥੇ ਸ੍ਰੀ ਗੋਬਿੰਦਵਾਲ ਸਾਹਿਬ ਹੀ ਰਹਿ ਗਿਆ। ਹਾਂਜੀ ਇਸ ਵਿੱਚ ਬਸ ਕੇ ਗੋਬਿੰਦਵਾਲ, ਸ੍ਰੀ ਗੋਬਿੰਦਵਾਲ ਸਾਹਿਬ ਦੇ ਵਿੱਚ ਰਿਹਾ ਹੈ ਕੁਝ ਸਮਾਂ। ਦਵਾਦਸ਼ ਦਿਵਸਨ ਕੋ ਤਹਿਟਾਲ, 12 ਦਿਨ ਲੰਘ ਗਏ ਹਨ। ਦਸਵੇਂ ਮਹਿ ਕ੍ਰਿਤ ਸਭ ਕੀਨ, 13ਵੇਂ ਦਿਨ ਮਹਾਰਾਜ ਸਾਹਿਬ ਜੀ ਦੇ ਨਿਮਿਤ ਜਿਹੜਾ ਸਮਾਗਮ ਹੁੰਦਾ, ਜਿਵੇਂ ਆਪਾਂ ਅੱਜ ਕੱਲ੍ਹ ਭੋਗ ਕਹਿ ਦਿੰਦੇ ਹਾਂ, ਅੰਤਮ ਅਰਦਾਸ ਕਹਿ ਦਿੰਦੇ ਹਾਂ, ਪਹਿਲੇ ਜ਼ਮਾਨੇ 'ਚ 12 ਕਹਿ ਦਿੰਦੇ ਸਨ, 13ਵੀਂ ਕਹਿ ਦਿੰਦੇ ਸਨ, ਕਈ ਬਜ਼ੁਰਗਾਂ ਦੀ 17ਵੀਂ ਕਰਿਆ ਕਰਦੇ ਸਨ। ਅੱਜ ਕੱਲ੍ਹ ਗੁਰੂ ਖਾਲਸੇ 'ਚ ਮਰਜ਼ਾਦਾ 10ਵੇਂ ਦਿਨ ਦੀ ਹੈ, ਪਰ ਜਿਹੜੇ ਆਪਾਂ ਬਾਹਰ ਬੈਠੇ ਹਾਂ ਸਾਨੂੰ ਤਾਂ ਸੰਡੇ ਜਾਂ ਸੈਚਰਡੇ ਹੀ ਦੇਖਣਾ ਪੈਂਦਾ। ਇਹ ਹੁਣ ਦੇਸ਼ ਕਾਲ ਕਰਕੇ ਸਮੇਂ ਦੇ ਨਾਲ ਕਈ ਚੀਜ਼ਾਂ ਬਦਲਣੀਆਂ ਪੈਂਦੀਆਂ ਨੇ, ਪਰ ਪੁਰਾਤਨ ਜਿਹੜੀ ਰੀਤੀ ਰਿਵਾਜ਼ ਸੀ ਉਹ 13ਵੇਂ ਦਿਨ ਜਵਾਨ ਮ੍ਰਿਤੂ ਹੋਈ ਹੋਵੇ 13ਵੇਂ ਦਿਨ ਇਕੱਠੇ ਹੁੰਦੇ ਸਨ। ਬਹੁਤ ਕੋਈ 80-90 ਸਾਲ ਦਾ ਬਜ਼ੁਰਗ ਵੱਡਾ ਗੁਜ਼ਰਿਆ ਹੋਵੇ ਅਤੇ 17ਵਾਂ ਕਰਿਆ ਕਰਦੇ ਸਨ, ਇਸ ਤਰ੍ਹਾਂ ਦੇ ਰੀਤੀ ਰਿਵਾਜ਼ ਸਨ। ਸੋ 13ਵੇਂ ਦਿਨ ਸ੍ਰੀ ਗੋਬਿੰਦਵਾਲ ਸਾਹਿਬ ਭਾਰੀ ਇਕੱਠ ਹੋਇਆ ਹੈ। ਹਾਂਜੀ ਜਥਾ ਯੋਗ ਜੈਸੇ ਕਹਿ ਦੀਨ, ਜਥਾ ਯੋਗ ਸਾਰੀਆਂ ਸੰਗਤਾਂ ਨੂੰ ਸੱਦੇ ਦਿੱਤੇ ਗਏ ਸਨ ਵੀ ਸਤਿਗੁਰੂ ਰਾਮਦਾਸ ਮਹਾਰਾਜ ਜੀ ਦਾ ਮਹਾਂ ਜੱਗ ਹੈ, ਸਭ ਨੇ ਆਉਣਾ ਹੈ। ਸਾਰੀਆਂ ਸੰਗਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਜਿਹੜੀਆਂ ਪਹੁੰਚ ਸਕਦੀਆਂ ਸਨ ਉਹ ਪਹੁੰਚ ਗਈਆਂ। ਹਾਂਜੀ ਤਬੈ ਮੋਹਰੀ ਮਿਲ ਸਭ ਸੰਗ, ਬਾਬਾ ਮੋਹਰੀ ਜੀ ਉਹਨਾਂ ਨੇ ਸਾਰੇ ਮੁਖੀ ਵਜੋਂ ਸਾਰਾ ਰੋਲ ਅਦਾ ਕਰਨਾ ਸੀ। ਬਾਬਾ ਬੁੱਢਾ ਜੀ ਨਾਲ, ਹੋਰ ਸਿਆਣੇ ਸਿੱਖਾਂ ਨਾਲ ਬਾਬਾ ਮੋਹਰੀ ਜੀ ਨੇ ਗੱਲਬਾਤ ਕੀਤੀ। ਕਹਿਓ ਬੰਧਾਵਨ ਪਾਗ ਪ੍ਰਸੰਗ, ਪਹਿਲਾਂ ਹੀ ਸਵੇਰੇ ਹੀ ਗੱਲਬਾਤ ਜਾਂ ਇੱਕ ਦਿਨ ਪਹਿਲਾਂ ਹੀ ਚੱਲ ਰਹੀ ਸੀ, ਪੱਗ ਦੀ ਗੱਲ ਸੀ ਵੀ ਪੱਗ ਕਿਹਨੂੰ ਬੰਨਣੀ ਹੈ, ਕਿਉਂਕਿ ਜਦੋਂ ਕੋਈ ਇਹੋ ਜਿਹਾ ਸਮਾਂ ਬਣਦਾ ਪੁੱਤਰ ਨੂੰ ਪੱਗ ਬੰਨ੍ਹੀ ਜਾਂਦੀ। ਪੱਗ ਦਾ ਮਤਲਬ ਹੁੰਦਾ ਵੀ ਹੁਣ ਜ਼ਿੰਮੇਵਾਰੀ ਭਾਈਚਾਰੇ ਦੀ, ਆਉਣ ਜਾਣ ਦੀ, ਵਿਆਹ ਸ਼ਾਦੀ ਜਾਣਾ ਆਉਣਾ, ਆਪਣੇ ਰਿਸ਼ਤੇਦਾਰਾਂ 'ਚ ਬਰਾਦਰੀ 'ਚ ਵਰਤਣਾ, ਲੈਣ ਦੇਣ ਕਰਨਾ, ਉਹ ਪੱਗ ਬੱਝੀ ਹੋਵੇ ਪੁੱਤਰ ਨੂੰ ਤਾਂ ਉਹ ਜ਼ਿੰਮੇਵਾਰੀ ਸਮਝਦਾ ਹੈ। ਸੋ ਹੁਣ 3 ਪੁੱਤਰਾਂ 'ਚੋਂ ਪੱਗ ਜਿਹੜੀ ਹੈ ਅਕਸਰ ਵੱਡੇ ਨੂੰ ਬੰਨ੍ਹੀ ਜਾਂਦੀ ਹੈ, ਪਰ ਹੁਣ ਇੱਥੇ ਸਮੱਸਿਆ ਹੈ ਵੱਡਾ ਜਿਹੜਾ ਹੈ ਉਹ ਗੁਰੂ ਪਾਤਸ਼ਾਹ ਦਾ, ਗੁਰੂ ਰਾਮਦਾਸ ਪਿਤਾ ਜੀ ਦਾ ਆਗਿਆਕਾਰੀ ਨਹੀਂ ਬਣ ਸਕਿਆ। ਉਹਨਾਂ ਦੀ ਖੁਸ਼ੀ ਛੋਟੇ ਪੁੱਤਰ ਅਤੇ ਗੁਰੂ ਅਰਜਨ ਦੇਵ ਜੀ 'ਤੇ ਹੋਈ ਹੈ, ਹੁਣ ਕੀ ਕੀਤਾ ਜਾਵੇ। ਇਹਦੇ ਉੱਤੇ ਸਾਰਿਆਂ ਨੇ, ਬਾਬਾ ਮੋਹਰੀ ਜੀ ਨੇ ਸਾਰਿਆਂ ਨਾਲ ਵਿਚਾਰ ਕੀਤੀ ਹੈ। ਹਾਂਜੀ ਸ੍ਰੀ ਗੁਰੂ ਰਾਮਦਾਸ ਜਿਵੇਂ ਭਾਖਾ, ਜਿਵੇਂ ਮਹਾਰਾਜ ਚੌਥੇ ਪਾਤਸ਼ਾਹ ਜੀ ਕਹਿ ਗਏ ਨੇ, ਉਹਨਾਂ ਦਾ ਹੁਕਮ ਇਹੀ ਹੈ ਵੀ ਪੱਗ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੱਝਣੀ ਚਾਹੀਦੀ ਹੈ। ਹਾਂਜੀ ਹਮ ਤੋ ਕਰਹਿ ਤਥਾ ਅਭਿਲਾਖਾ, ਬਾਬਾ ਬੁੱਢਾ ਜੀ, ਭਾਈ ਮੋਹਰੀ ਜੀ ਸਾਰੇ ਕਹਿੰਦੇ ਵੀ ਸਾਡੀ ਤਾਂ ਵੀ ਉਹੀ ਇੱਛਾ ਹੈ ਜੋ ਉਹਨਾਂ ਦੀ ਇੱਛਾ ਸੀ। ਗੁਰ ਕਹਿਆ ਸਾਕਾਰ ਕਮਾਓ, ਜੋ ਗੁਰੂ ਮਹਾਰਾਜ ਨੇ ਕਿਹਾ ਹੈ ਉਹ ਕੰਮ ਕਰਨਾ ਹੈ।
महाराज तो बाहर जाके कोई काम असी नहीं करना। हाँ जी, वृद्ध ने भन्यो गुरु जिस आयस। बाबा बुढ़ा साहब भी कहन लगे, हाँ बाबा मोहरी जी, तुसी महाराज दे साहबजादे हो, गुरु अमरदास पातशाह जी दे, जिवें तुसी फैसला कर रहे हो वो ठीक है। सानू भी यही गल जचदी है कि सतगुरु जी गुरु रामदास साहब जी की खुशी गुरु अर्जन देव जी उत्ते होई है, उन्होंने ये दस्तार मिलनी चाहिए। हाँ जी, तुम है उचित पित स्थान बिठाए। हाँ बाबा मोहरी जी, तुसी फैसला करो, तुसी इस घर दे विच भी वड्डे हो, नाले गुरु अर्जन देव जी दे मामा जी हो, ते गुरु अमरदास साहब दे साहबजादे होण करके तुसी सारियां तो वध के सत्कार योग। बाबा बुढ़ा जी देखो साध संगत जी वड्डे हन, पर गुरु पुत्रां दा उह वी सत्कार करदे हन। सत्कार देण दी चीज़ हुंदी है, सत्कार लैण दी चीज़ नहीं हुंदी। अजकल असी आप तां भालदे हां साडा सत्कार होवे, पर असी दूजे का सत्कार किवें करना है ये नहीं जानते। धन श्री गुरु महाराज गुरु अमरदास के पुत्र हो तुसी बाबा जी, तुसी योग है जो करोगे ठीक ही करोगे। हाँ जी, श्री गुरु अमर अंश तुम अहो, तुसी गुरु अमरदास साहब जी की अंश वंश हो, ते तुहानू चाहीदा है जो ठीक लगता वह करो तुसी। हाँ जी, जथा योग की जय जिम लहो, जिवें तुहानू चंगा लगता है जथा योग गुरु घर की मर्यादा ओ करो। बहुर मोहरी सुन के कहो, फिर बाबा मोहरी जी कहन लगे, ठीके तथा जथा तुम लहो। बाबा बुढ़ा जी हो, आप जी जो समझ रहे हो ओ ही ठीक है, असी भी ओही समझ रहे हैं भी सानू महाराज गुरु रामदास जी दे हुक्म दे अंदर ही रहना चाहिदा है। हाँ जी, तो सुप्रथिया बड़ हंकारी, पर एक समस्या है वो तुसी भी जानदे हो, पृथिया बड़ा हंकारी है, बड़ा जिद्दी है, कपटी है। हाँ जी, दर्ब अधिक ते गर्बत भारी, एक ओहदे कोल पैसा बड़ा है, पैसे करके उन्हों हंकार है, पैसे का उन्हों अपने मन में नशा है भी मेरे को पैसा धन बहुत है। हाँ जी, गुरु पर है सब हनके संग, ते ओ सारिया दे नाल अपने पैसे करके हैंकड़ा है, वो सारिया दे सामने भी बोलता है, उन्हों अपने वड्डियां छोटियां दी मर्यादा का पता नहीं है। कहन कठोर सुभाए कुटंग, ओहदा सुभा कठोर कहण दा माड़ा कहण दा बनिया होया है, वो कदी भी किसी वड्डे छोटे की इज्जत की परवाह नहीं करता। हाँ जी, द्वैश्र चहै गो संग हमारे, असी नानके हाँ मामा हाँ, मैं मेरे वास्ते दोवें भाणजे तिने भी इको जे हैं, तेरी भैन के पुत्र हैं, तो भावें मैं गुरु पातशाह के बचन तो बाहर नहीं जाना, फिर भी मैं ये सोच आती है भी पृथिया साढ़े नानकियां नाल बड़ा वैर करेगा। ये परिवारक समस्या होंदिया ने, जदों परिवार च इहो जिहा माहौल हुंदा है उत्थे साध संगत जी बड़ी गल्लां विचारनियां पैंदियां, दुश्मन नाल लड़ना सौखा, परिवार के जीआं नाल लड़ना बड़ा औखा हुंदा। घर च दुश्मनी पै जावे उहनूं बड़ा औखा नजिठणा हुंदा। बाबा मोहरी जी बजुर्ग ने, सियाणे ने, उह कहिंदे वी बाबा बुढ़ा जी सानू पता भी गल ठीक यही है भी गुरु अर्जन देव जी नू पग बजनी चाहिदी है, असी करांगे भी उस तरह, पर चिंता इस गल दी खाई जांदी है भी पृथिया साडे नाल की करेगा, पृथिया नाल असी किवें नजिठांगे, पृथिया सानू नानकियां नू जीण देगा कि नहीं जीण देगा, साडे वैरी बन जाएगा, साडा दुश्मन बन जाएगा, सारी उम्र लई ਉਹ ਸਾਡੇ ਤੋਂ ਟੁੱਟ ਜਾਏਗਾ, ਅਸੀਂ ਉਸ ਤੋਂ ਟੁੱਟ ਜਾਵਾਂਗੇ। ਹਾਂਜੀ, ਇਹੀ ਲਹਿ ਗੋ ਇਨਹਿ ਬਿਗਾੜੇ, ਉਹਨੇ ਇਹੀ ਸਮਝ ਲਿਆ ਵੀ ਨਾਨਕਿਆਂ ਨੇ ਕੰਮ ਖਰਾਬ ਕੀਤਾ, ਉਹਨੇ ਇਹੀ ਕਹਿਣਾ ਵੀ ਮੇਰੇ ਮਾਮੇ ਨੇ ਮੋਹਰੀ ਨੇ ਇਹ ਮੁਖੀ ਬੰਦਾ ਸੀ, ਉਹਨੇ ਪੱਗ ਮੇਰੇ ਬੰਨਣ ਦੀ ਬਜਾਏ ਅਰਜਨ ਨੂੰ ਬੰਨ ਦਿੱਤੀ ਹੈ। ਹਾਂਜੀ, ਜਾਂ ਤੇ ਬੈਠੋ ਸਭਾ ਲਗਾਏ, ਇਸ ਕਰਕੇ ਬਾਬਾ ਬੁੱਢਾ ਜੀ ਆਪ ਜੀ ਥੋੜ੍ਹਾ ਜਿਹਾ ਅੱਗੇ ਹੋਵੋ, ਸਭਾ ਲਾ ਕੇ ਦੀਵਾਨ ਲਾ ਕੇ ਬੈਠੋ, ਜਦੋਂ ਦੀਵਾਨ ਲੰਘ ਜਾਵੇ ਤਾਂ ਸਾਰੀ ਸੰਗਤ ਦੇ ਵਿੱਚ ਤੁਸੀਂ ਸਾਰੇ ਬੋਲੋ, ਜਦੋਂ ਸਾਰੇ ਕਹਿਣਗੇ ਤਾਂ ਫਿਰ ਮੇਰੇ ਤੋਂ ਥੋੜ੍ਹਾ ਜਿਹਾ ਭਾਰ ਘਟੇਗਾ, ਇਹ ਤੁਸੀਂ ਸਿਆਣੇ ਹੋ,
ਤੁਸੀਂ ਅੱਗੇ ਹੋਵੋ ਹੁਣ। ਹਾਂਜੀ, ਪੂਰਬ ਲਖੀਐ ਤਾਹੀਂ ਸੁਭਾਏ। ਤੋ ਸੰਗਤ 'ਚ ਬਹਿ ਕੇ ਪਹਿਲਾਂ ਤਾਂ ਉਹਦਾ ਸੁਭਾਅ ਵੇਖੀਏ ਵੀ ਉਹ ਕਿ ਤੱਤਾ ਹੈ, ਠੰਡਾ ਹੈ, ਕਿਵੇਂ ਆ, ਕਿਉਂਕਿ ਉਹਦਾ ਸੁਭਾਅ ਠੰਡਾ ਤਾਂ ਹੋਣ ਵਾਲੀ ਗੱਲ ਨਜ਼ਰ ਆਉਂਦੀ ਕੋਈ ਨਹੀਂ। ਉਹਦਾ ਤਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਉਹ ਅੱਗ ਭਬੂਲਾ ਹੋ ਜਾਂਦਾ ਅਤੇ ਅਬਾ ਤਬਾ ਬੋਲਣ ਲੱਗ ਜਾਂਦਾ। ਅਤੇ ਤੁਸੀਂ ਬਾਬਾ ਜੀ ਜਦੋਂ ਸੰਗਤ 'ਚ ਬਹੋਗੇ, ਸਾਰੀ ਸੰਗਤ ਵਿੱਚ ਵਿਚਾਰ ਕਰੋਗੇ ਅਤੇ ਫਿਰ ਕੋਈ ਹੋਰ ਗੱਲ ਬਣੇਗੀ, ਮੈਂ ਇਕੱਲਾ ਕਰਾਂਗਾ ਅਤੇ ਫਿਰ ਗੱਲ ਹੋਰ ਬਣੇਗੀ। ਹਾਂਜੀ, ਕਿਮ ਬੋਲ ਹੈ ਪਾਰਖ ਕਰ ਲੀਜੇ ਹੈ। ਇਹ ਪਰਖ ਲਈਏ ਵੀ ਬੋਲਦਾ ਕਿਵੇਂ ਹੈ, ਕੀ ਕਰਨਾ ਚਾਹੁੰਦਾ ਹੈ, ਉਹ ਸਾਡੇ ਫੈਸਲੇ ਨੂੰ ਕਿਵੇਂ ਲਵੇਗਾ, ਇਹ ਸਾਰੀਆਂ ਗੱਲਾਂ 'ਤੇ ਆਪਾਂ ਨੂੰ ਅੱਜ ਵਿਚਾਰ ਕਰਨੀ ਪੈਣੀ ਹੈ। ਹਾਂਜੀ, ਬਹੁਤੋ ਪਾਕ ਬੰਧਾਏ ਥਪੀਜ ਹੈ। ਫਿਰ ਜੇ ਜਿਵੇਂ ਹੋਵੇਗੀ ਉਸ ਤਰ੍ਹਾਂ, ਆਪ ਜੀ ਸਿਆਣੇ ਹੋ, ਵੱਡੇ ਹੋ, ਸਾਡੇ ਘਰ ਵਿੱਚ ਗੁਰੂ ਨਾਨਕ ਦੇ ਘਰ 'ਚ ਤੁਸੀਂ ਸ਼੍ਰੋਮਣੀ ਹੋ ਬਾਬਾ ਜੀ, ਅਸੀਂ ਗੁਰੂ ਪੁੱਤਰ ਹਾਂ ਪਰ ਤੁਸੀਂ ਗੁਰੂ ਪਾਤਸ਼ਾਹ ਦੇ ਵਜ਼ੀਰ ਹੋ। ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਅੱਜ ਤੱਕ ਤੁਸੀਂ ਮੁਖੀ ਰਹੇ ਹੋ ਅਤੇ ਤੁਸੀਂ ਜਿਹਨੂੰ ਪੱਗ ਬੰਨਣੀ ਹੈ ਉਹਨੂੰ ਹੀ ਬੱਝਣੀ ਹੈ। ਹਾਂਜੀ, ਦੁਵੈਸ਼ੀ ਮਹਾਨ ਅੰਮ੍ਰਿਤ ਸੁਭਾਉ, ਕਿਉਂਕਿ ਪਿਰਥੀਆ ਦੁਵੈਸ਼ੀ ਈਰਖਾਲੂ ਹੈ, ਉਹਦਾ ਸੁਭਾਅ ਕੋਮਲ ਨਹੀਂ ਹੈ। ਪਰ ਜਸਤੇ ਅਤਸ਼ਹਿ ਤਪਤਾਉ, ਉਹ ਦੂਜਿਆਂ ਦਾ ਜਸ ਨਹੀਂ ਸੁਣ ਸਕਦਾ, ਕਿਸੇ ਦੀ ਵਡਿਆਈ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਸੁਭਾਅ ਹੀ ਇਹੋ ਜਿਹਾ ਸੜੀਲਾ ਹੈ ਉਸਦਾ। ਇਮ ਵਿਚਾਰ ਬਾਪੀ ਦਰਬਾਰ, ਇੱਦਾਂ ਬਾਬਾ ਬੁੱਢਾ ਜੀ ਨਾਲ ਫੈਸਲਾ ਵਿਚਾਰ ਕਰਕੇ ਬਾਬਾ ਮੋਹਰੀ ਜੀ ਹੋਰਾਂ ਨੇ, ਬਾਬਾ ਮੋਹਨ ਜੀ ਹੋਰਾਂ ਨੇ, ਸਾਰਿਆਂ ਨੇ ਬੌਲੀ ਸਾਹਿਬ ਦਰਬਾਰ ਲਾਇਆ। ਉੱਥੇ ਖੁੱਲ੍ਹੀ ਥਾਂ ਹੈ ਬੌਲੀ ਸਾਹਿਬ, ਬੌਲੀ ਸਾਹਿਬ ਦੇ ਲਾਗੇ ਖੁੱਲ੍ਹੇ ਪੰਡਾਲ ਵਿੱਚ ਗੁਰੂ ਮਹਾਰਾਜ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਦੇ ਨਿਮਿਤ ਕੀਰਤਨ ਕਥਾ ਭਜਨ ਹੋਇਆ। ਹਾਂਜੀ, ਬੈਠੇ ਲਗਭਗ ਸਭਾ ਮਝਾਰ, ਵੱਡੇ ਛੋਟੇ ਸਭ ਬੈਠ ਗਏ, ਉੱਥੇ ਸੰਗਤਾਂ ਦੀਵਾਨ ਲਾ ਕੇ ਕੀਰਤਨ ਸੁਣਨ ਲੱਗ ਪਈਆਂ। ਹਾਂਜੀ, ਸ਼੍ਰੀ ਅਰਜਨ ਪ੍ਰਿਥੀਆ ਤਬ ਆਇਬ, ਗੁਰੂ ਅਰਜਨ ਦੇਵ ਜੀ ਵੀ ਆ ਕੇ ਦੀਵਾਨ 'ਚ ਬੈਠੇ ਅਤੇ ਬਾਬਾ ਪ੍ਰਿਥੀ ਚੰਦ ਵੀ ਆ ਕੇ ਬੈਠਿਆ। ਮਹਾਦੇਵ ਤਹਿ ਆਨਥ ਛਾਇਬ, ਬਾਬਾ ਮਹਾਦੇਵ ਜੀ ਵੀ ਆ ਕੇ ਬੈਠ ਗਏ। ਬ੍ਰਿਧ ਆਦਿਕ ਸਿੱਖ ਜੇ ਸਮਦਾਏ, ਬਾਬਾ ਬੁੱਢਾ ਜੀ ਅਤੇ ਹੋਰ ਮੁਖੀ ਮੁਖੀ ਸਿੱਖ ਸਭ ਦੀਵਾਨ 'ਚ ਸੱਜ ਗਏ। ਸਕਲ ਹਕਾਰੇ ਤਹਿ ਚਲ ਆਏ, ਸਾਰਿਆਂ ਨੂੰ ਬੁਲਾ ਲਿਆ, ਸਾਰੇ ਹੀ ਗੁਰੂ ਸਿੱਖ ਦੂਰੋਂ ਨੇੜਿਓਂ ਆਈਆਂ ਸੰਗਤਾਂ ਮਾਈ ਭਾਈ ਸਭ ਦੀਵਾਨ 'ਚ ਆ ਕੇ ਕੀਰਤਨ ਸੁਣਨ ਲੱਗ ਪਏ। ਕਹੇ ਮੋਹਰੀ ਬਡ ਬਚ ਲੀਕਾ, ਉਸ ਵੇਲੇ ਬਾਬਾ ਮੋਹਰੀ ਜੀ ਸਾਰਿਆਂ ਤੋਂ ਮੁਖੀ ਸਨ, ਵੱਡੇ ਸਨ ਗੁਰੂ ਘਰ ਵਿੱਚ, ਉਹਨਾਂ ਨੇ ਬਚਨ ਸ਼ੁਰੂ ਕੀਤਾ। ਚਹੀਏ ਸਭਨ ਲਖੈ ਤੇ ਨੀਕਾ, ਉਹ ਕਹਿਣ ਲੱਗੇ ਸਾਧ ਸੰਗਤ ਜੀ, ਤੁਸੀਂ ਸਾਰੇ ਸਮਝਦਾਰ ਗੁਰੂ ਕੇ ਸਿੱਖ ਵਿਵੇਕੀ ਮੇਰੇ ਨਾਲੋਂ ਸਿਆਣੇ ਹੋ। ਅਬ ਜਿਮ ਮਤ ਹੋਵੇ ਹੈ ਸਭ ਹੀ ਕਾ, ਹੁਣ ਤੁਸੀਂ ਸਾਰੇ ਜੋ ਮਤ ਦਿਓਗੇ, ਸਾਰੇ ਕੋਈ ਵਿਚਾਰ ਦਿਓਗੇ, ਫੈਸਲਾ ਉਹਦੇ ਮੁਤਾਬਕ ਆਪਾਂ ਕਰ ਲਵਾਂਗੇ। ਉਚਿਤ ਜਾਣ ਕਰੀਏ ਸਭ ਟੀਕਾ, ਹੁਣ ਗੁਰਿਆਈ ਦਾ ਟਿੱਕਾ ਦੇਣਾ ਹੈ ਜਾਂ ਗੁਰੂ ਘਰ ਦੀ ਮਰਿਆਦਾ ਹੈ, ਪਿਤਾ ਦੀ ਥਾਂ 'ਤੇ ਪੁੱਤਰ ਨੂੰ, ਉਹ ਮਰਿਆਦਾ ਆਪਾਂ ਕਰ ਲਈਏ। ਸਿੱਖ ਸੇਵਕ ਸੰਬੰਧੀ ਸਾਰੇ, ਗੁਰੂ ਮਹਾਰਾਜ ਦੇ ਸਿੱਖ ਸੇਵਕ ਰਿਸ਼ਤੇਦਾਰ ਸੰਬੰਧੀ ਪਰਿਵਾਰ ਨਾਨਕੇ ਦਾਦਕੇ ਸਭ ਇੱਥੇ ਬੈਠੇ ਹਨ। ਜਿਮ ਆਛੋ ਤਿਮ ਕਰੋ ਉਚਾਰੇ, ਤੁਸੀਂ ਹੁਣ ਸਾਰੇ ਗੁਰੂ ਦੀ ਮਰਿਆਦਾ ਨੂੰ ਸਮਝਦੇ ਹੋ, ਜਾਣਦੇ ਹੋ, ਗੁਰੂ ਰਾਮਦਾਸ ਮਹਾਰਾਜ ਦੀ ਅੰਤਮ ਇੱਛਾ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ। ਸੁਣ ਪ੍ਰਿਥੀਆ ਨਹਿ ਸਕਿਓ ਸਹਾਰਾ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਕਰ ਲਓ। ਇਹ ਜੇ ਬਾਬਾ ਮੋਹਰੀ ਜੀ ਦੀ ਗੱਲ ਪੂਰੀ ਨਹੀਂ ਸੀ ਹੋਈ, ਅਜੇ ਬਾਬਾ ਮੋਹਰੀ ਜੀ ਬੋਲ ਰਹੇ ਸਨ, ਪ੍ਰਿਥੀਆ ਵਿੱਚੇ ਹੀ ਬੋਲ ਪਿਆ। ਹੁਣ ਸਿਉ ਮੁਖਤੇ ਕਰਤ ਉਚਾਰਾ, ਹੁਣ ਸਿਖਾ ਕੇ ਕ੍ਰੋਧ ਵਿੱਚ ਆ ਕੇ ਬੋਲਿਆ। ਸੁਮਤ ਵੰਤਮ ਕਿਉਂ ਨਾ ਵਿਚਾਰੋ, ਉੱਚਾ ਜਿਹਾ ਬੋਲਿਆ, ਕਹਿਣ ਲੱਗਾ ਤੁਸੀਂ ਸਾਰੇ ਸਿਆਣੇ ਬਿਆਣੇ ਸਮਝਦਾਰ ਹੋ, ਬਜ਼ੁਰਗ ਹੋ, ਤੁਸੀਂ ਵਿਚਾਰ ਕਿਉਂ ਨਹੀਂ ਕਰਦੇ? ਅਧਿਕਾਰੀ ਕੋ ਹੇਰ ਉਚਾਰੋ, ਤੁਸੀਂ ਅਧਿਕਾਰੀ ਤੇ ਅਨਅਧਿਕਾਰੀ ਦਾ ਫੈਸਲਾ ਕਰੋ, ਤੁਸੀਂ ਵੇਖੋ ਅਧਿਕਾਰ ਹੱਕ ਬਣਦਾ ਕਿਹਦਾ, ਜਿਹਦਾ ਹੱਕ ਬਣਦਾ ਉਹਨੂੰ ਤੁਸੀਂ ਗੁਰਿਆਈ ਦੇ ਤਖ਼ਤ ਤੇ ਬਿਠਾਓ। ਹਾਂਜੀ, ਕਰੇ ਕ੍ਰੋਧ ਜੇ ਪਿਤ ਕਹਿ ਦੀਨੋ, ਕੀ ਹੋ ਗਿਆ ਜੇ ਪਿਤਾ ਜੀ ਮਾੜਾ ਜਿਹਾ ਮੇਰੇ ਨਾਲ ਨਾਰਾਜ਼ ਹੋ ਗਏ? ਪਿਓ ਪੁੱਤਰਾਂ ਦੀ 100 ਵਾਰੀ ਆਪਸ 'ਚ ਨਾਰਾਜ਼ਗੀ ਹੁੰਦੀ ਹੈ, ਜੇ ਪਿਤਾ ਗੁੱਸੇ 'ਚ ਆ ਕੇ ਕੁਝ ਕਹਿ ਗਏ ਤੇ ਥੋੜਾ ਵੀ ਉਹਨਾਂ ਨੇ ਮੈਨੂੰ ਕੱਢ ਹੀ ਛੱਡਿਆ ਘਰੋਂ। ਹਾਂਜੀ, ਵੱਡੋ ਅਲਪ ਕਿਮ ਹੈ ਚਿਤ ਚੀਨੋ, ਕਦੀ ਵੱਡਾ ਭਰਾ ਛੋਟਾ ਬਣ ਸਕਿਆ? ਵੱਡੇ ਨੂੰ ਕਦੀ ਛੋਟਾ ਤੇ ਛੋਟੇ ਨੂੰ ਵੱਡਾ ਕਦੀ ਹੋ ਸਕਦਾ?
ਵੱਡਾ ਵੱਡਾ ਹੀ ਰਹਿੰਦਾ। ਮੈਂ ਵੱਡਾ ਹਾਂ ਅਤੇ ਗੁਰਿਆਈ ਗੱਦੀ ਮੇਰੀ ਹੈ, ਸਾਰੇ ਸੁਣ ਲਓ। ਜੇਕਰ ਤੂੰ ਮਰਜ਼ਾਦ ਵਿਗਾੜੋ, ਜੇ ਤੁਸੀਂ ਸਿਆਣੇ ਪਿਆਣੇ ਹੋ ਕੇ ਮਰਜ਼ਾਦਾ ਵਿਗਾੜੋਗੇ, ਮਰਿਆਦਾ ਛੱਡੋਗੇ, ਤਾਂ ਫਿਰ ਦੁਨੀਆਂ 'ਤੇ ਕੋਈ ਮਰਿਆਦਾ ਰਹਿਣੀ ਨਹੀਂ। ਆਪਣੀ ਸੰਤਤ ਔਰ ਨਿਹਾਰੋ, ਫਿਰ ਤੁਹਾਡੇ ਘਰ ਵੀ ਬੱਚਿਆਂ ਨੇ ਇੱਦਾਂ ਹੀ ਕਰਨਾ, ਤੁਹਾਡੀ ਔਲਾਦ ਵੀ ਫਿਰ ਇਵੇਂ ਹੀ ਕਰੇਗੀ। ਵੱਡਿਆਂ ਨੂੰ ਛੋਟੇ ਅਤੇ ਛੋਟਿਆਂ ਨੂੰ ਵੱਡੇ ਮਾਰਨਗੇ, ਲੜਾਈ ਝਗੜੇ ਹੋਣਗੇ। ਜੇ ਤੁਸੀਂ ਮੈਨੂੰ ਵੱਡੇ ਨੂੰ ਛੱਡ ਕੇ ਛੋਟੇ ਨੂੰ ਪੱਗ ਬੰਨੋਗੇ, ਤੇ ਕੱਲ੍ਹ ਤੁਹਾਡੇ ਘਰ ਵੀ ਤਾਂ ਇੱਦਾਂ ਦਾ ਸਮਾਂ ਆਉਣਾ ਹੀ ਹੈ। ਹਾਂਜੀ, ਸਭ ਕਹਿ ਵਿਗੜ ਜਾਏ ਕੁੱਲ ਰੀਤ, ਸਾਰੇ ਪਰਿਵਾਰਾਂ ਦੀ ਕੁੱਲ ਰੀਤ ਵਿਗੜ ਜਾਏਗੀ। ਵੱਡਿਆਂ ਭਰਾਵਾਂ ਨੂੰ ਪਿਛਾਂ ਕਰਕੇ ਛੋਟੇ ਮੂਹਰੀ ਹੋ ਜਾਇਆ ਕਰਨਗੇ। ਉਹ ਇਸ ਛੰਦ ਚੱਲ ਹੈ ਵਿਪਰੀਤ, ਸਾਰੇ ਆਪਣੀ ਆਪਣੀ ਮਰਜ਼ੀ ਕਰਨਗੇ, ਘਰਾਂ ਦੇ ਵਿੱਚ ਏਕਤਾ ਨਹੀਂ ਰਹੇਗੀ। ਪੁਨ ਬ੍ਰਿਧ ਅਪਰ ਮੋਹਰੀ ਭਨਿਓ, ਇਹ ਸੁਣ ਕੇ ਬਾਬਾ ਬੁੱਢਾ ਜੀ ਤੇ ਬਾਬਾ ਮੋਹਰੀ ਜੀ ਬੋਲੇ, ਸ੍ਰੀ ਗੁਰੂ ਵਾਕ ਭਲੋ ਤੁਮ ਸੁਣਿਓ। ਦੇਖੋ ਬਾਬਾ ਪਿਰਥੀ ਚੰਦ ਜੀ, ਤੁਸੀਂ ਵੀ ਸੁਣੇ ਨੇ ਮਹਾਰਾਜ ਗੁਰੂ ਰਾਮਦਾਸ ਦੇ ਬਚਨ, ਤੇ ਅਸੀਂ ਵੀ ਸੁਣੇ ਨੇ। ਹਾਂਜੀ, ਹਮ ਤੋਂ ਨਹਿ ਉਲੰਘ ਤੇ ਸਕ ਹੈ, ਅਸੀਂ ਤਾਂ ਉਹਨਾਂ ਦੇ ਬਚਨਾਂ ਦੀ ਉਲੰਘਣਾ ਨਹੀਂ ਕਰ ਸਕਦੇ। ਅਸੀਂ ਤਾਂ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨਾਂ ਨੂੰ ਪੱਥਰ ਦੇ ਲਕੀਰ ਸਮਝਦੇ ਹਾਂ, ਲੋਹੇ ਦੇ ਲਕੀਰ ਸਮਝੋ, ਮਿਟ ਨਹੀਂ ਸਕਦੀ। ਹਾਂਜੀ, ਅਪਰ ਕਰਨ ਤੱਕ ਹੈ ਸਭ ਜਕ ਹੈ, ਹੋਰ ਅਸੀਂ ਕੁਛ ਨਹੀਂ ਕਰ ਸਕਦੇ ਉਹਨਾਂ ਦੇ ਉਲਟ ਤੋਂ। ਅਸੀਂ ਤਾਂ ਕੀ ਹੈ, ਜਿੰਨੀ ਸੰਗਤ ਬੈਠੀ ਹੈ ਸਾਰੀ ਇਸ ਗੱਲ ਤੋਂ ਜਕੇਗੀ ਵੀ ਅਸੀਂ ਕਿਤੇ ਗੁਰੂ ਰਾਮਦਾਸ ਦੇ ਕਹਿਣ ਤੋਂ ਉਲਟ ਤਾਂ ਨਹੀਂ ਜਾ ਰਹੇ। ਹਾਂਜੀ, ਇਮ ਕਹਿ ਪਾਕ ਹਾਥ ਮਹਿਲੀਨ, ਇਸ ਤਰ੍ਹਾਂ ਕਹਿ ਕੇ ਬਾਬਾ ਬੁੱਢਾ ਜੀ ਤੇ ਮਾਮਾ ਮੋਹਰੀ ਜੀ ਦੋਵਾਂ ਨੇ ਪੱਗ ਫੜੀ ਹੱਥ ਦੇ ਵਿੱਚ, ਸ੍ਰੀ ਅਰਜਨ ਕੋ ਦੋਨੋ ਦੀਨ, ਇਹ ਜਾ ਕੇ ਬਾਬਾ ਬੁੱਢਾ ਜੀ ਤੇ ਬਾਬਾ ਮੋਹਰੀ ਜੀ ਨੇ ਪੱਗ ਗੁਰੂ ਅਰਜਨ ਦੇਵ ਜੀ ਨੂੰ ਬੰਨਣ ਲਈ ਦੇ ਦਿੱਤੀ। ਮ੍ਰਿਤਕ ਸੁਭਾਅ ਪਿਤਾ ਅਨੁਕੂਲਾ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸੁਭਾਅ ਬੜਾ ਕੋਮਲ, ਦਯਾਵਾਨ, ਪਿਤਾ ਜੀ ਦੇ ਅਨੁਸਾਰ ਰਹਿਣ ਵਾਲੇ। ਹਾਂਜੀ, ਸ਼ੋਕੋ ਨਾਸਿਓ ਮੂਲਾ, ਨਾ ਉਹਨਾਂ ਨੂੰ ਖੁਸ਼ੀ ਹੈ, ਨਾ ਗਮੀ ਹੈ, ਨਾ ਹਰਖ ਹੈ, ਨਾ ਸੋਗ ਹੈ। ਹਾਂਜੀ, ਕਰਿਓ ਵਿਚਾਰ ਪਾਕ ਮਹਿ ਕਿਆ ਹੈ, ਮਨ ਵਿੱਚ ਗੁਰੂ ਅਰਜਨ ਦੇਵ ਜੀ ਵਿਚਾਰਦੇ ਨੇ ਪੱਗਾਂ ਵਿੱਚ ਕੀ ਪਿਆ ਹੈ, ਮਿਟਣਾ ਕਿਮ ਕੋ ਕਿਮ ਜੋ ਪਿਤਾ ਕਿਹਾ ਹੈ। ਜੋ ਪਿਤਾ ਜੀ ਨੇ ਫੈਸਲਾ ਕਰਤਾ ਉਹ ਤਾਂ ਮਿਟ ਨਹੀਂ ਸਕਦਾ, ਜੋ ਬਚਨ ਸਤਿਗੁਰੂ ਜੀ ਨੇ ਕਹੇ ਨੇ ਗੱਦੀ ਦੇ ਸਾਡੇ ਵਾਸਤੇ ਉਹ ਤਾਂ ਅਟਲ ਹਨ। ਜਿਨਕੀ ਬਖਸ਼ ਸਦਾ ਸਥਿਰ ਹੈ, ਗੁਰੂ ਰਾਮਦਾਸ ਪਿਤਾ ਜੀ ਦੀ ਬਖਸ਼ ਸਦਾ ਹੀ ਰਹਿਣ ਵਾਲੀ ਹੈ। ਛੀਨੀ ਜਾਏ ਨਾ ਲਗ ਤਸਕਰ ਹੈ, ਉਹ ਕੋਈ ਚੋਰਾਂ ਕੋਲੋਂ ਚੁਰਾਈ ਨਹੀਂ ਜਾ ਸਕਦੀ, ਡਾਕੂਆਂ ਦਾ ਹੀ ਖੋਈ ਨਹੀਂ ਜਾ ਸਕਦੀ। ਕੋਟ ਉਪਾਏ ਕਰੇ ਨਹਿ ਜਾਏ, ਉਹ ਅੱਗ ਰਾਹੀਂ ਸਾੜੀ ਨਹੀਂ ਜਾ ਸਕਦੀ, ਜਲ ਰਾਹੀਂ ਡੋਬੀ ਨਹੀਂ ਜਾ ਸਕਦੀ, ਉਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਉਹ ਤੇ ਦੀਨ ਸਰੰਗ ਲਾਏ, ਉਹ ਪਰਮੇਸ਼ਰ ਸਰੂਪ ਸਤਿਗੁਰਾਂ ਨੇ ਆਪ ਹੀ ਰੰਗ ਲਾਏ ਨੇ ਉਹ। ਕਲਹਿ ਉਠਾਵਹਿ ਕਾਹੇ, ਫਿਰ ਕਿਉਂ ਐਵੇਂ ਬਿਨਾਂ ਮਤਲਬ ਦੇ ਝਗੜਾ ਕਰੀਏ। ਇਹ ਵਿਚਾਰ ਕਰਕੇ ਚਿਤ ਮਾਹੇ, ਏਦਾਂ ਦੇ ਵਿਚਾਰ ਕਰਕੇ ਗੁਰੂ ਅਰਜਨ ਦੇਵ ਜੀ ਨੇ ਪੱਗ ਗਹੇ ਬੰਦੇ ਜੁਗ ਹੱਥ, ਉਹ ਜਿਹੜੀ ਪੱਗ ਹੱਥ ਵਿੱਚ ਸੀ ਨਾ ਉਹ ਲੈ ਲਈ, ਤੇ ਸਿਰ ਤੇ ਰੱਖਣ ਦੀ ਬਜਾਏ ਦੋਵੇਂ ਹੱਥਾਂ 'ਚ ਪੱਗ ਲੈ ਕੇ ਸਮਚਿਤ ਨਿਤ ਸ੍ਰੀ ਅਰਜਨ ਨਾਥ, ਜਿਹਨਾਂ ਦੀ ਸਮਾਨ ਬਿਰਤੀ ਗੁਰੂ ਅਰਜਨ ਦੇਵ ਜੀ ਮਹਾਰਾਜ, ਕਹਿਤ ਭਾਏ ਬੜ ਭਰਾਤ ਹਮਾਰੇ, ਵੱਡੇ ਭਾਈ ਨੂੰ ਕਹਿੰਦੇ ਭਰਾ ਜੀ ਤੁਸੀਂ ਸਾਡੇ ਤੋਂ ਵੱਡੇ ਪਿਤਾ ਦੇ ਸਥਾਨ ਹੋ, ਹਮ ਅਲੰਬ ਰਹਿ ਸਦਾ ਤੁਮਾਰੇ, ਅਸੀਂ ਛੋਟੇ ਹਾਂ ਤੁਹਾਡੇ ਪੁੱਤਰਾਂ ਵਰਗੇ ਹਾਂ, ਤੁਹਾਡੇ ਆਸਰੇ ਤੇ ਰਹਿਣਾ ਅਸੀਂ। ਛਿਮੋ ਕ੍ਰੋਧ ਅਰ ਵੈਰ ਤਿਆਗ ਹੋ, ਕ੍ਰੋਧ ਛਿਮਾ ਕਰੋ ਤੇ ਵੈਰ ਭਾਵ ਛੱਡੋ ਤੇ ਆ ਪੱਗ ਬੰਨੋ, ਕਿ ਤੂੰ ਜਾਨ ਆਪਣੇ ਅਨਰਗ ਹੋ, ਸਾਨੂੰ ਆਪਣੇ ਛੋਟੇ ਭਾਈ ਸਮਝ ਕੇ ਪਿਆਰ ਕਰੋ। ਵਿਤ ਸੰਮਤ ਸਭ ਨੇ ਉਹ ਪੱਗ, ਕਿ ਪਿਤਾ ਜੀ ਦੀ ਆਗਿਆ ਨਾਲ ਪੱਗ ਸਾਨੂੰ ਮਿਲੀ ਹੈ। ਸਾਧ ਸੰਗਤਾਂ ਮੈਨੂੰ ਬਣਾ ਰਹੀਆਂ ਨੇ, ਪਿਤਾ ਜੀ ਦਾ ਹੁਕਮ ਹੈ ਤਾਂ ਬਣਾ ਰਹੇ ਨੇ ਬਾਬਾ ਬੁੱਢਾ ਜੀ ਮਾਮਾ ਮੋਹਰੀ ਜੀ। ਹਾਂਜੀ, ਜੇਕਰ ਆਪਣੋ ਰੋਸ ਨਿਵਾਰ ਹੋ, ਜੇ ਤੁਸੀਂ ਆਪਣਾ ਗੁੱਸਾ ਦੂਰ ਕਰਦੇ ਹੋ, ਲਿਹੋ ਪਾਗ ਸਿਰ ਉੱਪਰ ਧਰ, ਤਾਂ ਇਹ ਪੱਗ ਭਰਾ ਜੀ ਤੁਸੀਂ ਬੰਨ ਲਓ, ਤੁਹਾਡੇ ਤੇ ਮੇਰੇ ਚ ਕੀ ਫਰਕ ਹੈ, ਵੱਡੇ ਤੁਸੀਂ ਹੋ, ਤੁਸੀਂ ਸਜਾਓ ਦਸਤਾਰ। ਵੈਰ ਨਕੀਜ ਹੈ ਬਹੁਰ ਕਦਾਈ, ਪਰ ਮੇਰੇ ਨਾਲ ਮੁੜ ਕੇ ਵੈਰ ਨਾ ਕਰਿਆ ਜੇ, ਮਨ ਵਿੱਚ ਈਰਖਾ ਨਾ ਰੱਖਿਆ ਜੇ, ਰਥ ਪਰ ਹੋ ਰੱਖ ਕੇ ਲਗ ਭਾਈ, ਛੋਟਾ ਭਰਾ ਸਮਝ ਕੇ ਪਾਲਿਆ ਜੇ ਮੈਨੂੰ। ਇਹ ਸੁਣ ਕੇ ਸਭ ਦੇਖਤ ਲੈ ਕੇ, ਇਸ ਤਰ੍ਹਾਂ ਸਾਧ ਸੰਗਤ ਜੀ ਸੁਣ ਕੇ ਬਾਬੇ ਪਿਰਥੀ ਚੰਦ ਨੇ ਪੱਗ ਇੰਝ ਫੜੀ ਜਿਵੇਂ ਬਾਜ ਨਾ ਝਪਟ ਮਾਰਦਾ ਸ਼ਿਕਾਰ ਨੂੰ,
ਦੋਵਾਂ ਹੱਥਾਂ 'ਚ ਖੋਲੀ ਪੱਗ ਕੇ ਗੁਰੂ ਅਰਜਨ ਦੇਵ ਜੀ ਕੋਲੋਂ ਫਟਾਫਟ ਲੈ ਕੇ ਸਿਰ ਸਿਰ ਪਰ ਪੱਗ ਬੰਦੀ ਹਰ ਖਹਿ ਕੇ ਬਸ ਮਿੰਟੋ ਮਿੰਟ ਹੀ ਆਪਣੇ ਸਿਰ ਤੇ ਪੱਗ ਬੰਨ ਲਈ। ਮਾਨਿਓ ਮਨ ਮਹਿਮੈ ਗੁਰ ਭਈਓ ਤੇ ਮਨ 'ਚ ਸੋਚਣ ਲੱਗਾ ਵੀ ਮੈਂ ਹੁਣ ਗੁਰੂ ਬਣ ਗਿਆ, ਲੋ ਪੱਗ ਤੇ ਮੈਨੂੰ ਬੰਝ ਗਈ, ਹੁਣ ਤੇ ਗੁਰਿਆਈ ਮੇਰੀ ਪੱਕੀ ਹੋ ਗਈ, ਸਾਰੀ ਸੰਗਤ 'ਚ ਵੇਖ ਲਿਆ ਕਿ ਮੈਨੂੰ ਪੱਗ ਬੱਝੀ ਹੈ। ਹਾਂਜੀ, ਨਿਜ ਅਧਿਕਾਰ ਵਿਚਾਰਤ ਲਈਓ ਆਪਣਾ ਅਧਿਕਾਰ ਵਿਚਾਰਦਾ ਵੀ ਮੈਂ ਗੁਰੂ ਬਣ ਗਿਆ ਹੁਣ। ਦੂਸ਼ਣ ਰਹੇ ਦੇਖ ਕਿਰਤਾਂ ਹੀ ਉਹਦੀ ਇਹ ਕਿਰਤ ਵੇਖ ਕੇ ਸਾਰੇ ਬਾਬਾ ਬੁੱਢਾ ਜੀ ਮੋਹਰੀ ਜੀ ਸਾਰੇ ਚੁੱਪਨ, ਵੇਖੋ ਕਿਹੋ ਜਿਹਾ ਮੂਰਖ ਹੈ, ਇਹ ਸਮਝੀ ਬੈਠਾ ਵੀ ਇਹ ਪੱਗ ਦੇ ਵਿੱਚ ਹੀ ਗੁਰਿਆਈ ਛੁਪੀ ਹੋਈ ਹੈ। ਹਾਂਜੀ, ਅਰਜਨ ਗੁਰੂ ਲਖੈ ਮਨ ਮਾਹੀ, ਸਭ ਨੂੰ ਪਤਾ ਵੀ ਗੁਰੂ ਤਾਂ ਗੁਰੂ ਅਰਜਨ ਦੇਵ ਜੀ ਹਨ, ਇਹ ਜੋ ਮਰਜ਼ੀ ਬਣਿਆ ਫਿਰੇ ਵੇ ਇਹਨੂੰ ਕੋਈ ਨਾ ਕਹਿੰਦੇ ਮੱਥਾ ਟੇਕਣਾ। ਸੋ ਸਾਧ ਸੰਗਤ ਜੀ, ਸਾਰੀ ਸੰਗਤ ਹੈਰਾਨ ਸੀ, ਪ੍ਰਿਥੀ ਚੰਦ ਖੁਸ਼ ਸੀ, ਪਰ ਉਹ ਖੁਸ਼ੀ ਉਹਦੀ ਆਪਣੇ ਮਨ ਵਿੱਚ ਹੀ ਸੀ, ਉਹਦਾ ਕਿਸੇ ਦੇ ਮਨ ਉੱਤੇ ਕੋਈ ਅਸਰ ਨਹੀਂ ਸੀ। ਸਭ ਪਾਸੇ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਕਰਕੇ ਜਾਣਿਆ ਜਾ ਰਿਹਾ ਸੀ। ਇਹ ਸਮਾਗਮ ਪੂਰਾ ਹੋਇਆ, ਅਗਲੀ ਕਥਾ ਆਪਾਂ ਸਰਵਣ ਕਰਾਂਗੇ, 5-4 ਮਿੰਟ ਸਮਾਂ ਜ਼ਿਆਦਾ ਲੱਗ ਗਿਆ, ਖਿਮਾ ਚਾਹੁੰਦੇ ਹਾਂ। ਸਾਜ ਗੁਰਮੁਖ ਪਿਆਰੇ ਨਾਮ ਸਿਮਰਨ ਵਾਸਤੇ ਆਏ ਨੇ, ਆਓ ਸਾਧ ਸੰਗਤ ਜੀ ਆਪਣਾ ਸਮਾਂ ਸਫਲਾ ਕਰੀਏ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆ ਲਾਲ, ਦੀਨ ਦਰਦ ਨਿਵਾਰ, ਮੋਹੇ ਮਾਇਆ ਧਾਰ, ਨਾਨਕ ਪਾਰੇ ਉਤਾਰ, ਕਿਰਪਾ ਨਿਧ ਦਇਆਲ, ਨਾਨਕ ਹੋਤ ਨਿਹਾਲ, ਚੜੇ ਸੂਤਰੇ ਪਾਰ, ਗੁਰਪਾਰੇ ਉਤਾਰਨ ਹਾਰ। ਵਾਹਿਗੁਰੂ ਜੀ ਕੀ ਫਤਿਹ।